10,000 झाड़ू जा मारी जानी 12 बजे पहले रोटी टुकड़ा तो कर ला। मैं वेली थोड़ी हाँ, काम तो नबेड़ ला। काम नबेड़ा फिर रोटी टुकड़ा कर ला तो फिर भी हो जाऊगा। पहले मैं डंगरां दा करके आई हूं, इधर कर रही हां, हले रोटी टुकड़ा का नहीं कराया ना कर ला। डंगरां दा फिर करना ही है, डंगर रखे ने होर कौन करूगा। हुण मैं क्या करा, मैं तो खा खा के तू फैलिया पया, मोटा तेरा दिमाग होया पया, बुजड़ा तू भी कुछ कर लिया कर, कोई नौकर रख ला, नाले तेरे नाल कोई घरे करा दूगा, नाले वार खेत च करवा दूगा। ओ यार उत्ते च नौकर किथे मिल जूगा, हुणा अद्ध पछड़ नौकर किथों मिल जूगा, हुणा बंदे तां उही नहीं मिलदे हैगे। जे तू लब्बे वादों मिल जूगा, क्यों नहीं मिलदे, बथेरे बेलर तुरे फिरदे ने। तेन काम करे तो तेन पता लगे, काम कर लिया कर, सारा दिन कदे घरे करो, कदे किमे करो, कदे किमे करो, आ कर ला चाह दे दे, रोटी दे दे, खान खान तक रह गया इनू काम। गल तां जो ठीक ही कहंदी आ, जे बंदा रखिया जावे तां वधिया गल, नाल तां करदे घर दे काम करे, नाले घरे हाथ बंडावे। पर हुण सियापा तां इह आ वी बंदा इस उत्ते मिलूगा कित्थों, जे बंदा मिल जावे नज़ारा आ जावे, नाले इह खुश घर दे विच कलेश मिट जावे। उधर देख लिया दरवाजे कन्नी जा के इतने बैठे तो होंगे ने, रब्बा कर दे कृपा, मिला दे कोई बंदा। जैसलीन लै तू इतने खेड़, मैं पैसों का पता कर आना, तेन स्कूल च भी लावे, तेरे एडमिशन वास्ते पैसे लियावा। ना जैस तू मेरे नाल की करेंगी, तू इतनी खेड़, मैं बस हुने हुने गया हुने आ गया। ना वीर मैं नहीं पता, मैं तो जाऊंगी। चल आया फिर, चंगा चलिए। तेन कापी देवे, ठीक है, बस पहुंचना है, हम आप पैसे लैन जा रहे, ठीक है। आ बैठा रूप भाई तो तो मंगदा पैसे। मैनू पैसे दी बहुत लोड़ है, जवाक दी एडमिशन करानी है, फीस भरनी है। ओए ओ तां तेरी गल ठीक है, हुण अपने जीरी वड्डी दी यार 10 दिन कहदा, कहदा वी 10 दिन दा टाइम, 5 दिन हो गए, ओ गल करी नहीं, 5 दिन होर रुक जा। हुण मैं तो बहुत परेशान हाँ, मैं होर तो होर तो की तो मंगा पैसे, मैं जब कम थोड़े को लग रहा है ना, पैसे तो थोड़े तो ही मंगागा जी। वो मैं तेन जवाब थोड़ी दिना, मैं तेन थोड़ी कहना मैं दिता नहीं, मैं तेन कह रहा 5-4 दिन रुकूंगा यार। गल बच्ची की स्कूल की, इन वाइस स्कूल पावे पढ़ावे, मैं दूंगा तेन पैसे होर दस कम दे आया कर पतंदर, कद आना कद आना नहीं गया। की करिए जी, पैसे करके ही है कम खड़ा, पैसे दे दोगे मैं भी आ जा करांगा जी। दे दूंगा पैसे तेन, 5-4 दिन रुक जा, तू ज्यादा हो नहीं कराया करते, ठीक है ना, समझा करते ने यार, पहले नहीं तेन कभी पैसे दिते है। पहले तो दिते नहीं जी, हुण हुण लोड़ है जी, हुण तुसी नहीं दे रहे जी। कोई ना 5-4 दिन रुक जा, 5-4 दिन नाल तेरी एडमिशन लेट होंगी, 5-4 दिन तक लै जी, ठीक है, मर्जी है सत्या नाल करे वाकड़ी नु आ जी फिर, खेत मर्जी है जी थोड़ी, मर्जी है तेरे नाल है, ज्यादा जिदा ही नहीं कराया करते, समझा करते, मैनूं सारा पता, पैसे देण नु हुणे दे दोगे तुसी, कट गए हां हुण दे दोगे पैसे, ओ ऐ की हुण रुखा दे लगदे नहीं, मैं तेन तोड़ के दे दां। जवाब दिता है, 8 दिन गई, 5 दिन रुक जाओ, 4 दिन रुक जाओ।
फिर भी जी थोड़ी जी तो दे दो, बहुत ज्यादा लोड़ है, मैं तुम्हें कहने की लोड़ नहीं सी। मैं भी तेरी मजबूरी समझदा, हुण तू भी समझ, तैनूं कहता भी पंज चार दिनां दी किड्डी गल है यार, तू तां उही जवाखड़ियां गल्लां करी जांदा। ਤਾਂ ਤੂੰ ਜਵਾਖੜੀ ਨੂੰ ਛੱਡਿਆ, ਇਹਨੂੰ ਨਾਲੇ ਵਿਚਾਰੀ ਨੂੰ ਇੱਥੇ ਕਿੱਥੇ ਕਿੱਥੇ ਫਿਰਦਾ, ਇਹਨੂੰ ਛੱਡਿਆ ਉੱਥੇ ਆਇਆ ਖੇਤ ਆਇਆ ਕੰਮ ਕਰਾਂਗੇ। ਕੋਈ ਨਾ ਜੀ ਦੇਖਾਂਗਾ ਜੀ ਮੈਂ, ਕੋਈ ਨਾ ਜੇ ਆਏਗਾ ਮੈਂ ਆਵਾਂਗਾ ਜੀ। ਕੋਈ ਆ ਜੀ ਯਾਰ, ਪਤਾ ਕੀ ਮੈਂ ਪੈਸਿਆਂ ਦਾ ਪਤਾ ਕਰਦਾ ਫਿਰਦਾ ਜੀ, ਜਵਾਖੜੀ ਪੰਜ ਮਹੀਨੇ ਮੈਥੋਂ ਲਈ ਫੜ ਕੇ, ਤੂੰ ਫੇਰ ਉਹੀ ਗੱਲ ਦੁਬਾਰੇ ਦੁਬਾਰੇ ਕਹੀ ਜਾਂਦਾ ਤੁਸੀਂ ਕੀ ਕਮਾਈ, ਤੁਸੀਂ ਟਾਈਮ ਵਧਾ ਦਿੰਦੇ ਹੋ। ਹਾਂ ਵੀ ਉਹਦੇ ਮਿਲ ਜਾਣਗੇ, ਫਿਰ ਨੀ ਦਿੰਦੇ ਜੀ ਪੈਸੇ। ਕੋਈ ਨਹੀਂ ਨਹੀਂ ਮਿਲ ਜਾਣਗੇ ਤੈਨੂੰ, ਪੰਜ ਮਹੀਨੇ ਲਈ ਜਾ, ਨੂੰ ਜਵਾਖੜੀ ਨੂੰ ਛੱਡਿਆ ਤੂੰ ਆ ਜਾ ਕੇਰਾ ਕੰਮ ਤੇ ਚੰਗਾ, ਉਧਰ ਖੇਤੀ ਆ ਜੀ ਸਿੱਧਾ ਉੱਥੇ ਮਿਲਦਾ ਤੈਨੂੰ। ਠੀਕ ਹੈ ਜੀ। ਹਾਂ ਇਹ ਵੀ ਬਤੰਦਰ ਕਮਾਲ ਦਾ ਬੰਦਾ ਵੀ, ਤੈਨੂੰ ਕਹਿਤਾ ਬੰਦਿਆਂ ਵਾਂਗੂ ਪੰਜ ਚਾਰ ਦਿਨ ਖੜਦਿਆ ਗੱਡੀ ਇੱਕ ਗੱਲ ਹੈ। ਹੋਰ ਵੀ ਯੋਧਾ ਸਿੰਘ, ਹੋਰ ਰੋਕੀ ਹਾਲ ਆ ਬਾਈ? ਠੀਕ ਆ ਬਾਈ, ਠੰਡ ਜੀ ਮੰਨੀ ਆ ਨਵਰਿੰਦਰਾ। ਹੋਰ ਠੰਡ ਸਵੇਰੇ ਹੁੰਦੀ ਆ ਯਾਰ। ਅੱਛਾ ਹੋਰ ਨਿਬੜਤਾ ਜੀਰੀ ਜੂਰੀ ਦਾ? ਹਾਂ ਜੀਰੀ ਦਾ ਨਿਬੜ ਗਿਆ ਯਾਰ, ਸਿਆਹ ਕੁੱਤਾ ਹੋ ਜਾ ਰਹਿੰਦਾ ਹਜੇ ਕਰਨ ਵਾਲਾ। ਠੀਕ ਆ ਠੀਕ ਆ। ਹੋਰ ਇਹ ਕੀ ਕਹਿੰਦਾ ਜੀ ਜੱਸੀ ਖੜਾ ਉਰੇ? ਉਹ ਜੱਸੀ ਵੀ ਯਾਰ ਸੱਚਾ, ਮੈਂ ਵੀ ਆਪਦੀ ਜਗ੍ਹਾ ਤੇ ਸੱਚਾ, ਜੱਸੀ ਕਹਿੰਦਾ ਹੁਣ ਮੈਨੂੰ ਪੈਸੇ ਚਾਹੀਦੇ ਨੇ, ਮੈਂ ਇਹਨੂੰ ਕਿਹਾ ਬਾਈ ਪੰਜ ਚਾਰ ਦਿਨ ਖੜ ਜਾ, ਪਾਣੀ ਹੁਣ ਹਿਸਾਬ ਕਰਦੀ ਕਰੂਗਾ, ਦੇਖ ਵੀ ਰੁਕਦੇ ਤਾਂ ਹੈ ਨੀ, ਮੈਂ ਹੁਣ ਤੋੜ ਕੇ ਦੇ ਦਾ ਤੈਨੂੰ। ਹਾਂ ਹਾਂ ਕਹਿੰਦਾ ਮੇਰੀ ਭੈਣ ਦੀ ਫੀਸ ਭਰਨੀ ਆਇਆ, ਮੈਂ ਕਿਹਾ ਵੀ ਚੱਲ ਉਹ ਤਰੀਕ ਵਧੀਆ ਗੱਲ ਹੈ, ਤੂੰ ਪੜ੍ਹਾਉਣ ਬਾਰੇ ਸੋਚਦਾ ਹੈ, ਮੈਂ ਪੰਜ ਚਾਰ ਦਿਨ ਰੁਕ ਜਾ, ਨਾ ਪਤੰਦਰ ਕੰਮ ਤੇ ਆਵੇ, ਦੋ ਦਿਨ ਆਉਂਦਾ ਦੋ ਦਿਨ ਆਉਂਦਾ ਨੀ ਗਿਆ। ਮੈਂ ਤਾਂ ਚੱਲ ਉਹ ਵੀ ਨੀ ਕਿਹਾ ਇਹਨੂੰ, ਮੈਂ ਹੀ ਕਿਹਾ ਜੀ ਮੈਂ ਚੱਲ ਵੀ ਪੰਜ ਚਾਰ ਦਿਨ ਰੁਕ ਜਾ, ਤੈਨੂੰ ਦੇ ਦਾਂਗੇ। ਆਹ ਵੀ ਚੱਲ ਆੜ ਕੇ ਹਿਸਾਬ ਕਰ ਦੂ ਫਿਰ ਦੇ ਦਾਂਗੇ। ਹਾਂ ਹਾਂ ਇਹ ਬਸ ਉਹੀ ਗੱਲਾਂ ਇਹਦੀਆਂ, ਜਵਾਖਾਂ ਵਾਲੀਆਂ ਹੁਣੀ ਦੋ, ਹੁਣੀ ਭਲਾ ਕਿੱਥੇ ਪੈਦਾ ਹੁੰਦੇ ਨੇ ਮਾਫੀ ਦਾ। ਸਹੀ ਗੱਲ ਹੈ, ਦੂਜੀ ਰੂਪ ਇਹਦੀ ਵੀ ਵਿਚਾਰ ਦੀ ਮਜਬੂਰੀ ਆ ਹੁਣ, ਮਜਬੂਰੀ ਆ ਮੈਂ ਵੀ ਸਮਝਦਾ ਨਾ, ਆਪਾਂ ਫਿਰ ਪਹਿਲਾਂ ਕਦੇ ਕਿਹੜਾ ਉਹਨੂੰ ਜਵਾਬ ਦਿੱਤਾ ਕਦੇ, ਹੁਣ ਇਹ ਤਾਂ ਤੈਨੂੰ ਵੀ ਪਤਾ ਜਦੋਂ ਸਿਆ ਜੀ ਹੁਣ ਫਰਮ ਫਸਲ ਵੇਚੀਆ ਪੈਸਾ ਆਊਗਾ ਫਿਰ ਇਹ ਤਾਂ ਹੀ ਆਊਗਾ। ਸਹੀ ਗੱਲ ਆ, ਆਏ ਤਾਂ ਉਹਨੂੰ ਵੀ ਹੁਣ ਦੋ ਚਾਰ ਦਿਨ ਰੁਕਣਾ ਚਾਹੀਦਾ, ਇੰਨਾ ਟਾਈਮ ਹੋ ਗਿਆ ਹੁਣ ਤੇਰੇ ਨਾਲ ਲੱਗੇ ਨੂੰ, ਹੋਰ ਐਡੀ ਛੇਤੀ। ਚੱਲ ਮੈਂ ਵੀ ਦੇਖਦਾ ਕੋਈ ਕੰਮ ਕਰ, ਚੱਲ ਜਾ ਆ ਕੋਈ ਨੀ। ਲੈ ਵੀ ਚੋਦਾ ਤੂੰ ਬਣ ਗਈ ਗੱਲ, ਜੱਸੀ ਨੂੰ ਹੈਗੀ ਆ ਪੈਸੇ ਦੀ ਲੋੜ, ਆਪਾਂ ਵੀ ਬੰਦੇ ਦੀ ਲੋੜ ਆ, ਅਸੀਂ ਰੂਪ ਨੇ ਕਿਹੜਾ ਵੀ ਪੈਸੇ ਦੇਣੇ ਨੇ, ਭਾਈ ਪੱਟ ਕੇ ਦੇ ਦੇ ਜੇ ਲੰਘੋ ਨਾ ਜਾਵੇ। ਉਹ ਜੱਸੀ ਆਇਆ, ਜੱਸੀ ਜੱਸੀ ਉਹ ਜੱਸੀ ਸੁਣਦਾ ਨਹੀਂ ਹੈਗਾ ਪਤੰਦਰ, ਜੱਸੀ ਓ ਉਹ ਖੜ ਜਾ ਭਰਾਵਾ, ਮੈਂ ਤੈਨੂੰ ਕਦੋਂ ਦਾ ਹੱਕਾ ਮਾਰੀ ਜਾਂਦਾ। ਹਾਂਜੀ ਬਾਈ, ਹੋਰ ਕਿਵੇਂ ਆ? ਠੀਕ ਆ ਬਾਈ, ਠੀਕ ਠਾਕ ਆ। ਗੁਰਬਤ ਕਿੱਥੇ ਚੱਲਿਆ ਸੀ? ਕੁਛ ਨੀ ਬਾਈ, ਉਹ ਬਾਈ ਰੂਪ ਕੋਲੇ ਗਿਆ ਸੀ ਪੈਸੇ ਲੈਣ। ਅੱਛਾ। ਦੇ ਹੀ ਨੀ ਰਿਹਾ ਹੈਗਾ। ਅੱਛਾ। ਮੈਨੂੰ ਲੋੜ ਸੀ, ਮੈਂ ਉਹਦੇ ਕੋਲ ਲੱਗਿਆ ਹੋਇਆ ਸੀ ਹਨਾ, ਮੈਂ ਹੋਰ ਤਾਂ ਕਿਤੇ ਕਿਸੇ ਕੋਲੋਂ ਮੰਗ ਨੀ ਸਕਦਾ। ਹਾਂ ਹਾਂ ਸਹੀ ਗੱਲ। ਮੈਂ ਉਹਨੂੰ ਕਿਹਾ ਸੀ ਮੈਂ ਪੈਸੇ ਦੇ ਦਿਓ, ਦੇ ਨੀ ਰਿਹਾ, ਬਹੁਤ ਦੁਖੀਆ ਹੁਣ, ਇਹਦੀ ਵੀ ਫੀਸ ਭਰਨੀ ਹੈ, ਐਡਮਿਸ਼ਨ ਕਰਾਣੀ ਹੈ ਬੱਚੇ ਦੀ ਮੇਰੀ ਭੈਣ ਨਾਲ। ਤੁਸੀਂ ਕੀ ਬਣਦਾ ਅੱਜ ਕੱਲ? ਹੋਰ ਬਾਈ ਕਿਉਂ, ਜਦ ਤੂੰ ਉਹਦੇ ਕੰਮ ਕਰਦਾ ਤੈਨੂੰ ਪੈਸੇ ਕਿਉਂ ਨੀ ਦੇ ਰਿਹਾ? ਉਹੀ ਤਾਂ ਗੱਲ ਹੈ, ਮੈਂ ਉਹਨੂੰ ਕਹਿ ਦੇਣਾ ਵੀ ਪੈਸੇ ਦੇ, ਉਹ ਲਾਰੇ ਲਾ ਦਿੰਦਾ ਵੀ ਹਾਂ ਤੈਨੂੰ ਅੱਜ ਦਵਾਂਗੇ ਕੱਲ੍ਹ ਦਵਾਂਗੇ ਹਨਾ। ਤੈਨੂੰ ਕਿੰਨੇ ਪੈਸੇ ਦੀ ਲੋੜ ਹੈ ਦੱਸ? ਪੈਸੇ ਤਾਂ ਮੈਨੂੰ 10,000 ਰੁਪਏ ਦੀ ਲੋੜ ਹੈ ਸਿਰਫ। ਜੱਸੀ 10,000 ਦੀ ਕਿਹੜੀ ਗੱਲ ਆ, ਤੂੰ 10,000 ਰੁਪਏ ਮੇਰੇ ਤੋਂ ਲੈ ਲੈ ਚੱਲ ਮੇਰੇ ਨਾਲ, ਤੂੰ ਮੇਰੇ ਕੋਲ ਲੱਗਦਾ ਕੰਮ ਤੇ, ਉਹਨੇ ਤੈਨੂੰ ਰੂਪ ਨੇ ਕੀ ਪੈਸੇ ਦੇਣੇ ਨੇ, ਉੱਥੇ ਮੜ ਕਟਾਈ ਜਾਂਦਾ। ਨਹੀਂ ਜੀ ਬਾਈ, ਮੈਂ ਉਹਦੇ ਕੋਲ ਪਹਿਲੇ ਸ਼ੁਰੂ ਤੋਂ ਹੀ ਉਹਦੇ ਕੋਲ ਲੱਗਿਆ ਹੋਇਆ, ਮੈਂ ਨਹੀਂ ਲੱਗ ਸਕਦਾ ਕਿਸੇ ਕੋਲ। ਸ਼ੁਰੂ ਤੋਂ ਲੱਗਿਆ, ਮੈਂ ਤੇਰੀ ਗੱਲ ਮੰਨਦਾ, ਜਦੋਂ ਉਧਰ ਲੋੜ ਪੈਂਦੇ ਤੈਨੂੰ ਪੈਸੇ ਨਹੀਂ ਦਿੰਦਾ ਹੈਗਾ, ਸ਼ੁਰੂ ਤੋਂ ਲਾ ਕੇ ਤੂੰ ਕੀ ਕਰੇਗਾ? ਚੱਲ ਤੈਨੂੰ ਮੈਂ 10,000 ਰੁਪਇਆ ਆਪਣੇ ਦਿੰਦਾ, ਚੱਲ ਮੇਰੇ ਨਾਲ ਆ ਜਾ। ਉਹਦੇ ਕੋਲ ਮੈਂ ਤੁਹਾਨੂੰ ਕੀ ਦੱਸਾਂ, ਹੁਣ ਮੈਂ ਉਹਦੇ ਕੋਲ ਉਦੋਂ ਕੋਲ ਵੀ ਨਹੀਂ ਹਾਰ ਸਕਦਾ, ਉਹਨੂੰ ਐਂ ਦੱਸਿਆ ਕਰੀ, ਹੋ ਸਮਝੇ ਨਹੀਂ ਆਵੇ ਹੁਣ ਕਰਾਂ ਕੀ ਮੈਂ। ਤੈਨੂੰ ਪੈਸੇ ਦੀ ਲੋੜ ਆ, ਤੂੰ 10,000 ਰੁਪਇਆ ਮੇਰੇ ਤੋਂ ਲੈ ਆ ਜਾ। ਤੂੰ ਬਾਈ ਪੈਸੇ ਦੇ ਦੇਗਾ ਮੈਨੂੰ? ਮੈਂ ਤੈਨੂੰ ਹੁਣੇ ਦਿੰਦਾ ਪੈਸੇ। ਪੈਸੇ ਦੀ ਕਿਹੜੀ ਗੱਲ ਹੁੰਦੀ ਹੈ ਜੀ, ਜਦੋਂ ਬੰਦਾ ਲੋੜ ਪਈ ਤੇ ਪੈਸੇ ਨਹੀਂ ਦਿੰਦਾ, ਫਿਰ ਤਾਂ ਇਹ ਜੇ ਬੰਦੇ ਲੱਗ ਕਰਨਾ ਕੀ ਹੈ। ਹੋਰ ਬਾਈ ਮੈਂ ਤਾਂ ਬਹੁਤ ਪਰੇਸ਼ਾਨ ਹਾਂ, ਉਹ ਤਾਂ ਜਮੀ ਨਹੀਂ ਸਮਝਦਾ ਹੈਗਾ ਵੀ ਮੈਨੂੰ ਵੀ ਲੋੜ ਹੈ ਹਨਾ। ਚੱਲ ਆ ਜਾ ਨਾਲੇ ਚਾਹ ਪਾਣੀ ਪੀਨੇ ਆ, ਚਲੋ ਪੁੱਤਾ ਜੋ ਨਾਲੇ ਤੈਨੂੰ ਪੈਸੇ ਦਿੰਦਾ ਜਾ। ਠੀਕ ਹੈ ਬਾਈ। 10,000 ਦੀ ਕਿੱਡੀ ਕੀ ਗੱਲ ਹੁੰਦੀ ਆ ਜੱਸੀ, ਪੈਸੇ ਦੀ ਬਿਲਕੁਲ ਜਮਾਂ ਫਿਕਰ ਨਾ ਕਰੀ ਤੂੰ। ਅੱਛਾ ਜੀ, ਇਹ ਨਾ ਸੋਚੀ ਵੀ 10,000 ਰੁਪਏ ਦੇ ਕੇ ਮੈਨੂੰ ਹੋਰ ਨਹੀਂ ਪੈਸੇ ਮਿਲਣੇ। ਥੋੜਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਪੈਸੇ ਦੇ ਰਹੇ ਹੋ ਜੀ। ਉਹ ਧੰਨਵਾਦ ਵਾਲੀ ਕਿਹੜੀ ਗੱਲ ਆ, ਜੇ ਹੁਣ ਬੰਦਾ ਬੰਦੇ ਦੇ ਕੰਮ ਨਹੀਂ ਆਊਗਾ ਫਿਰ ਫਾਇਦਾ ਕੀ ਆ? ਅੱਛਾ ਜੀ, ਉਹ ਜਮੇ ਨਾ ਟੈਨਸ਼ਨ ਕਰ। ਦੇਖੋ ਜੀ, ਮੈਨੂੰ ਲੋੜ ਪੈ ਤੇ ਉਹ ਕੰਮੇ ਨਹੀਂ ਆਏ ਹੈਗੇ, ਹੁਣ ਕੀ ਕਹਿ ਸਕਦੇ ਤੁਸੀਂ, ਮੇਰਾ ਇੰਨਾ ਸਾਥ ਦੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੱਲ ਚੱਲ ਕੋਈ ਗੱਲ ਨਹੀਂ, ਬਾਲਾ ਨਹੀਂ ਉਹ ਕਰੀਦਾ ਹੁੰਦਾ, ਤੈਨੂੰ ਪੈਸੇ ਦੀ ਲੋੜ ਹੈ ਤੂੰ ਉਹਦੇ ਪੈਸੇ ਲੈ। ਹਾਂ ਇਹ ਨਹੀਂ ਹੈਗਾ, ਤੈਨੂੰ ਪੈਸੇ ਮੈਂ ਹੋਰ ਵੀ ਦਊਂਗਾ, ਜਦੋਂ ਤੇਰੇ ਕੋਲ ਹੋਣਗੇ ਤੇ ਉਦੋਂ ਮੋੜ ਦੀ ਮੈਨੂੰ, ਮੈਂ ਇਹ ਤੋਂ ਪੈਸੇ ਨਹੀਂ ਮੰਗਦਾ ਹੈਗਾ। ਠੀਕ ਹੈ ਜੀ। ਮੈਂ ਝੁੱਡੂ ਹਾਲ ਤੱਕ ਨਹੀਂ ਆਇਆ, ਅਗਨ ਹਾਂਡਾ ਜਾ ਫੋਸ ਵਰਗਾ ਤਾਂ ਆਪ ਆ, ਐਡਾ ਮੋਟਾ ਚੱਲਿਆ ਨਹੀਂ ਜਾਂਦਾ, ਪਤਾ ਨਹੀਂ ਕਿਹਾ ਜਾ ਲਿਆਊਗਾ ਨੌਕਰ, ਗਿਆ ਤਾਂ ਹੈਗਾ ਚੌੜਾ ਹੋ ਕੇ, ਨੌਕਰ ਲਿਆਉਣਾ ਨੌਕਰ ਲਿਆਉਣਾ, ਪਤਾ ਨਹੀਂ ਲਿਆਊਗਾ ਕਿ ਨਹੀਂ, ਕਿੱਥੇ ਮੇਰੇ ਕਿਸ ਕਰਮ ਮਚਤ ਰਹਿ ਪਿਆ ਤੇ ਆ ਗਿਆ ਲੈ ਆ ਨੌਕਰ ਲਿਆਂਦਾ ਬੰਦਾ।
जवाकड़ी ਨਾਲ ਲੈ ਕੇ ਆਇਆ ਕਿੱਥੇ ਕੰਮ ਕਰਨ ਦੇ ਦੂਗੀ ਤੈਨੂੰ ਇਹ ਤਾਂ ਮੇਰੀ ਭੈਣ ਹੈ ਜੀ तेन पता नी नौकर घर नहीं लिया बहर भी लिया होंगे ने घर बार देने नौकरा ਬੰਦਾ ਤਾਂ ਹੈਗਾ ਫੇਰ ਵੀ ਤਾਂ ਨੌਕਰਾ ਨੌਕਰਾ ਕੰਮ ਦਾ ਕਰਜ ਕਰੂਗਾ ਜੀ ਇਹ ਛੋਟੀ ਕੌਮ ਦੇ ਐਵੇਂ ਹੁੰਦੇ ਨੇ ਐਵੇਂ ਹੁੰਦੇ ਨੇ ਫਿਰ ਤੂੰ ਕਹੀ ਵੈਸੇ ਪੋਚੇ ਦਾ ਫੇਰ ਤੈਨੂੰ ਪਸੂਣਾ ਚਾਹੀਦਾ ਪੋਚੇ ਦਾ ਹਰ ਬਲਤ ਬੋਲੀ ਜਾਂਦੀ ਆ ਤੁਸੀਂ ਤੈਨੂੰ ਨਹੀਂ ਆਕਰ ਹੈਗੀ ਚੰਗਾ ਤੂੰ ਆਪਦੀ ਗੱਲ ਆਕਰ ਰੱਖ ਦੇ ਕੋਲੇ ਠੀਕ ਹੈ ਰਿਹਾ ਕਰ ਠੀਕ ਹੈ ਰਿਹਾ ਕਰ ਤੈਨੂੰ ਸ਼ਰਮ ਨਹੀਂ ਆਉਂਦੀ ਚੌਰਾ ਕਿੱਥੇ ਥਾਂ ਦਾ ਜਮੀ ਆਕਰ ਨਹੀਂ ਲੈਂਦਾ ਹੈਗਾ ਜਮੀ ਖਾ ਖਾ ਕੇ ਫੈਲਿਆ ਪਿਆਗਾ ਮਾੜੀ ਮੋਟੀ ਕੋਈ ਅਕਲ ਨਹੀਂ ਲੈਂਦਾ ਕੋਈ ਅਕਲ ਨਾ ਮੌਤ ਪਤਾ ਨਹੀਂ ਕਿੱਥੇ ਪੱਲੇ ਪਾਤਾ ਹੈ ਮੇਰੇ ਦੇਖ ਚੱਜਾ ਹੁਣ ਲੈ ਇੱਥੇ ਬਾੜੂ ਦਾ ਪਤਾ ਨਹੀਂ ਕੀ ਕਰਾਊਗਾ ਤੇ ਕੀ ਨਾ ਹਾਂਜੀ ਹੁਣ ਦੱਸੋ ਜੀ ਕੀ ਕਰਨਾ ਜੀ ਕੰਮ ਲੈ ਜੇ ਸਵਾਹ ਵੀ ਕਰਨਾ ਹਾਂਜੀ ਉਹਨੂੰ ਬਸ ਤੱਕ ਕੰਡਾ ਪਾਉਣਾ ਅੱਛਾ ਜੀ ਉਹ ਪਾਣੀ ਵਾਲੀ ਕਿਲ ਬਣੀ ਹੋਈ ਹੈ ਪਾਣੀ ਪੂਣੀ ਇੱਧਰ ਆਪਣਾ ਸਾਰਾ ਆਲ ਕੋਲਾ ਬਣੀ ਅੰਦਰ ਠੀਕ ਹੈ ਟੋਕਰ ਟਕਰਾ ਇੱਥੇ ਪਿਆ ਜੀ ਟੋਕਰਾ ਟੋਕਰਾ ਸਾਰਾ ਉਹਦੇ ਉੱਤੇ ਮੇਰਾ ਨਾਲ ਹੀ ਆ ਅੱਛਾ ਠੀਕ ਆ ਦੇ ਭਾਈ ਇਹਨੂੰ ਚੋਰੇ ਨੂੰ ਕੀ ਪਤਾ ਮੈਂ ਦੱਸਦੀ ਆ ਤੈਨੂੰ ਕੰਮ ਠੀਕ ਹੈ ਇਹਨਾਂ ਨੂੰ ਮੱਝਾਂ ਨੂੰ ਨਹਾਉਣਾ ਸਵੇਰੇ ਠੀਕ ਹੈ ਸਵੇਰੇ ਸਾਜਰੇ ਕੱਖ ਪਾਉਣੇ ਨੇ ਕਿਤੇ ਲੇਟ ਹੋ ਜਾ ਕਰੇ ਠੀਕ ਹੈ ਧਾਰ ਕੱਢਣੀ ਆਗੀ ਹੈ ਆ ਗੋਹਾ ਇੱਕ ਸਾਈਡ ਤੇ ਲਾਉਣਾ ਗਾ ਠੀਕ ਹੈ ਸਾਰਾ ਅੰਦਰੋਂ ਸਾਰੇ ਸਾਫ਼ ਸਫ਼ਾਈ ਕਰਨਾ ਗਾ ਠੀਕ ਹੈ ਆ ਜਿਹੜੇ ਪੈਪ ਪਏ ਨੇ ਇਹਨਾਂ ਨੂੰ ਸਾਈਡ ਤੇ ਲਾ ਦੀ ਕੱਖ ਪਾ ਦੀ ਹੁਣ ਠੀਕ ਹੈ ਕਰਦਾਂ ਕੰਮ ਚੰਗੀ ਤਰ੍ਹਾਂ ਕਰ ਲਈ ਇਹਨੇ ਇਹਦੇ ਪਿੱਛੇ ਨਾ ਲੱਗੀ ਇਹਦਾ ਚੋਰੇ ਨੂੰ ਇਹਨੂੰ ਕੋਈ ਪਤਾ ਨੀ ਹੈਗਾ ਮੈਨੂੰ ਕਾਹਨੂੰ ਪਤਾ ਤੈਨੂੰ ਪਤਾ ਜਾਵੇ ਮੈਂ ਸਾਰਾ ਦਿਨ ਡੰਗਰਾਂ ਚ ਹੀ ਰਹਿੰਦੀ ਹਾਂ ਮੈਨੂੰ ਕੀ ਲੋੜ ਆ ਹੁਣ ਕਰਨ ਦੀ ਤੈਨੂੰ ਸਮਝਾ ਰਹੀ ਆ ਵੀ ਤੈਨੇ ਕਰਨਾ ਹੈ ਸਾਰਾ ਕੰਮ ਠੀਕ ਹੈ ਤੈਨੂੰ ਅਕਲ ਨੀ ਆਉਂਦੀ ਸਾਰੀ ਉਮਰ ਅਕਲ ਨੀ ਆਉਣੀ ਤੈਨੂੰ ਆਹੋ ਮੈਨੂੰ ਨਹੀਂ ਅਕਲ ਆਉਂਦੀ ਤੈਨੂੰ ਤਾਂ ਬਹੁਤ ਅਕਲ ਆ ਮੇਰੀ ਤਾਂ ਗਿੱਟੇ ਸੀ ਅਕਲ ਚਲੀ ਗਈ ਜਾ ਬਗ ਜਾ ਕਰਦਾ ਕੰਮ ਉੱਤਰ ਜਾ ਕੇ ਬਗ ਜਾ ਮੈਂ ਤਾਂ ਜਾਉਂਗੀ ਉਹ ਤੈਨੂੰ ਤਾਂ ਰੋਟੀਆਂ ਪਕਾ ਕੇ ਦੇ ਦੇ ਚਾਹ ਦੇ ਦੇ ਬਸ ਖਾਣ ਤੱਕ ਧਿਆਨ ਆ ਤੇਰਾ ਖਾ ਲਿਆ ਹਗ ਲਿਆ ਖਾ ਲਿਆ ਹਗ ਲਿਆ ਬਾਕੀ ਬੋਲਣਾ ਕਰ ਲੈ ਤੁਸੀਂ ਕਰ ਲੈ ਕੋਈ ਨਾ ਫਿਰ ਕਰੇ ਬੋਲੀ ਜਾਊਗੀ
ਲਹੜ ਚਾਹ ਪੀ ਲਾ। ਤੈਨੇ ਉਹ ਰੱਖਤਾ ਲਿਆ, ਉਹਦੇ ਨਾਲ ਕੀ ਹਿਸਾਬ ਕਿਤਾਬ ਕੀਤਾ? ਹਿਸਾਬ ਕਿਤਾਬ ਉਹਨੂੰ ਮੈਂ 10,000 ਰੁਪਇਆ ਕਰਿਆ, 10,000 ਦੇ ਉਹ ਆਪਣੇ ਨਾਲ 6 ਮਹੀਨੇ ਕੰਮ ਕਰੂਗਾ। 10,000 ਚ ਤਾਂ ਮਹੀਨੇ ਚ ਹੀ ਕੰਮ ਕਰਦੇ ਨੇ, 6 ਮਹੀਨੇ ਚ ਕਿੱਥੇ ਕਰੂਗਾ? 6 ਮਹੀਨੇ ਉਹਨੂੰ ਪੈਸੇ ਦੀ ਲੋੜ ਆ, 10,000 ਰੁਪਏ ਦੀ। ਉਹ ਆਪਾਂ 10,000 ਰੁਪਏ ਦੇ ਕੇ 6 ਮਹੀਨੇ ਲਵਾਂਗੇ ਕੰਮ। ਅੱਛਾ, ਉਸ ਤੋਂ ਬਾਅਦ ਚ ਵੀ ਮੇਰੇ ਦਿਮਾਗ ਚ ਸਕੀਮ ਹੈਗੀ ਆ। ਕੀ? ਤੂੰ ਤਾਂ ਪਿਆਰ ਨਾਲ ਕੰਮ ਲੈ ਲਿਆ ਕਰ, ਆਏ ਉਹਨੂੰ ਕਾਹਨੂੰ ਭੱਜ ਭੱਜ ਪੈਂਦੀ ਆ? ਉਹ ਬੋਲਾ ਜਿਹਾ ਤਾਂ ਹੈਗਾ, ਉਹਨੇ ਇੱਕ ਨੇ ਇਸ ਤਰ੍ਹਾਂ ਆਪਣੇ ਕੰਮ ਕਰੀ ਜਾਣਾ। ਬੇ ਝੁੱਡੂਆ, ਬੇ ਨੌਕਰਾਂ ਨੂੰ ਬਹੁਤਾ ਸਿਰ ਤੇ ਨੀ ਚੜਾਈਦਾ। ਉਹ ਸਿਰ ਤੇ ਨੀ ਚੜਾਈਦਾ, ਹੁਣ ਬੰਦੇ ਦੀ ਲੋੜ ਸੀ, 10,000 ਦੇ ਵਿੱਚ 6 ਮਹੀਨੇ ਲਵਾ ਕੇ ਉਹਤੋਂ ਫੇਰ ਕੰਮ ਕਰਾਵਾਂਗੇ ਅੱਗੇ। ਅੱਛਾ, ਇਹ ਕਰ ਲੂਗਾ? ਕਰੂਗਾ, ਜਦੋਂ ਆਪਾਂ 10,000 ਰੁਪਇਆ ਜਦੋਂ ਇਹਦਾ ਪੂਰਾ ਹੋਊਗਾ, 10,000 6 ਮਹੀਨੇ ਵੱਧ, ਇਹਨੂੰ ਆਪਾਂ ਕਹਾਂਗੇ ਜੀ 5 ਦਾ ਵਿਆਜ ਲਵਾਂਗੇ। ਅੱਛਾ, ਇਹਦਾ ਆਪਣਾ ਗੁਲਾਮ ਬਣ ਕੇ ਰਹੂਗਾ। ਅੱਛਾ, ਮਾੜਾ ਮੋਟਾ ਅਕਲ ਨੂੰ ਹੱਕ ਮਾਰ ਲਿਆ ਕਰ। ਬੇ ਅਕਲ ਨੂੰ ਤਾਂ ਹੱਥ ਮਾਰਦੀ ਆ, ਉਹ ਪਹਿਲੀ ਤਾਂ ਬਿਮਾਰ ਜਾ, ਉਹ ਮਰੀਜ਼ ਜਾ, ਮਰੀਜ਼ਾਂ ਵਾਂਗੂ ਉਹ ਚੱਲਦਾ। ਮੈਨੂੰ ਤਾਂ ਲੱਗਦਾ ਨੀ ਉਹ ਸਿਆਲਾ 6 ਮਹੀਨੇ ਕੱਢ ਦੂਗਾ। ਉਹ 10,000 ਦੇ ਵਿੱਚ ਹੁਣ ਕੋਈ ਮਾੜਾ ਵੀ ਨੀ ਹੈਗਾ, ਕਰੂਗਾ ਸਾਰਾ ਕੰਮ 1000 ਚ ਤਾਂ ਆਇਆ। ਤੂੰ ਤਾਂ ਉਹਨੂੰ ਵੱਡੀ ਕੁੱਤੀ ਵਾਂਗੂ ਪੈਂਦੀ ਆ। ਉਹ ਜਿਹੜੀ ਨਾਲ ਕੁੜੀ ਆ, ਉਹਦਾ ਕੀ ਕਰੇਗਾ? ਕੁੜੀ ਆ ਉਹ ਕੰਨਿਆਂ ਦੀ ਵੀ ਵਿਚਾਰੀ, ਉਹ ਹੈ ਨੀ ਕੋਈ ਉਹਨਾਂ ਦੇ ਘਰੇ, ਤਾਂ ਨਾਲ ਲੈ ਆਉਂਦਾ, ਉਹਦੇ ਅੱਗੇ ਪਿੱਛੇ ਨੀ ਹੈਗਾ ਕੋਈ। ਅੱਛਾ, ਆ ਕੁੜੀ ਆ ਇਹਦੇ ਨਾਲ ਨਾਲ ਫਿਰੀ ਜਾਂਦੀ ਆ, ਅੰਮਾ ਮੈਨੂੰ ਤਾਂ ਲੱਗਦਾ ਨੀ ਵੀ ਇਹ ਕਰ ਦੂਗਾ। ਉਹ ਚੱਲ ਕੋਈ ਨਾ, ਸਾਰਾ ਕੰਮ ਕਰੂਗਾ ਉਹ, ਕੀਲਾ ਜਾ ਕੱਢਣ ਵਾਲਾ ਪਿਆ ਸੀ, ਚੱਲ ਦੇਖ ਲਾ, ਉਹ ਤਾਂ ਕਹਿ ਕੇ ਕਰਾਰਾ ਪੀਲਾ ਪਊਗਾ। ਹੁਣ ਮੈਂ ਉਹਨੂੰ ਸਾਰੇ ਕੰਮ ਮੈਂ ਥੋੜ੍ਹਾ ਕਹੂੰਗਾ, ਆਪ ਵੀ ਵਿੱਚ ਕਰਵਾ ਲਿਆ ਕਰ ਦੂਗੀ। ਮੈਂ ਹੀ ਕਰੀ ਜਾਮਾ, ਤੂੰ ਨਾ ਕਰੀ ਸਾਰੇ ਕੰਮ, ਤੂੰ ਪੈ ਜਾ ਬਿਸਤਰਾ ਲੈ ਕੇ। ਮੇਰਾ ਰਾਤੀ ਮੁੰਡਾ ਸੰਨੀ, ਹਾਂਜੀ, ਤੈਨੂੰ ਇੰਨੀ ਅਕਲ ਨੀ, ਉਹ ਬਾਲਟੀ ਨੀ ਚੱਕਣੀ ਸੰਨੀ ਤੇਰਾ ਰਾਤੀ। ਹਾਂਜੀ, ਉਹ ਭੁੱਲ ਗਿਆ ਸੀ, ਉਹ ਕੋਈ ਨਾ ਚੱਕ ਦੇ, ਭੁੱਲ ਗਿਆ ਤੈਨੂੰ ਉਹ ਗੋਹਾ ਵੀ ਹਟਾਣਾ ਸੀ, ਗੋਹਾ ਕਰ ਤਾਂ ਗਏ ਨੇ, ਜੇ ਗੋਹਾ ਵੀ ਚੱਕਣਾ। ਕੋਈ ਨਾ, ਕਰਨ ਲੱਗ ਰਹੀ ਹੁਣ ਤਾਂ, ਮੈਂ ਕਿਹੜਾ ਹਟਾਈ ਕੰਮ ਤੋਂ, ਕਰਨ ਲੱਗ ਰਹੀ ਕੰਮ ਤਾਂ। ਪਹਿਲਾਂ ਇਹ ਕਰ, ਇੱਕ ਕਿੱਲਾ ਕੱਢ ਦੇ ਉੱਥੇ, ਠੀਕ ਆ, ਹੋਰ ਪਾਸੇ ਨਾ ਕੱਢ ਦੀ, ਕਿੱਲਾ ਟੁੱਟਿਆ ਪਿਆ ਉਰੇ, ਇੱਥੇ ਕੱਢ ਦੀ, ਠੀਕ ਆ, ਇੱਥੇ ਕੱਢ ਦੇ ਕਿੱਲਾ, ਕਿੱਲਾ ਕੱਢ ਕੇ ਗੋਹਾ ਹਟਾ ਦੇ ਪਹਿਲਾਂ, ਨਾਲੇ ਬਾਲਟੀ ਚੱਕ ਦੇ। ਉਹ ਤਾਂ ਚੱਲ ਠੀਕ ਹੈ, ਕੋਈ ਕਿੱਲਾ ਪੱਟਣ ਵਾਸਤੇ ਕੋਈ ਚੀਜ਼ ਆ ਭਈਆ, ਟੱਬਲ ਕੋਈ ਨਹੀਂ, ਇਹ ਠੰਡ ਚ ਮਰ ਰਹੀ ਆ, ਕੱਤੀ ਸੌ ਚ, ਇਹਨੂੰ ਧੁੱਪ ਚ ਬੰਨ ਦੇ। ਕੋਈ ਨਾ ਜੀ, ਬੰਨ ਦਾਂਗੇ, ਠੀਕ ਆ, ਬਿਮਾਰ ਕਰਨੀ ਆ ਇਹ, ਸੌ ਚ ਬੰਨ ਕੇ, ਕੋਈ ਨਹੀਂ, ਧਿਆਨ ਨਾਲ ਕੰਮ ਕਰ ਲੈ। ਪਹਿਲਾਂ ਕਿੱਲਾ ਨਾ ਬੜ ਪਾਈ, ਅੱਗੋ ਪਹਿਲਾਂ ਬਾਲਟੀ ਚੱਕ, ਮੋਟਾ ਦਿਮਾਗ ਦੇ, ਆ ਨਾਲੇ ਗੋਹਾ ਹਟਾ ਦੇ, ਕਿਵੇਂ ਦੇਖਦਾ ਗਾ ਜਿਵੇਂ ਖਾਊਗਾ। ਉਹ ਬੰਦਾ ਵਧੀਆ, ਇਹ ਪਤਾ ਨੀ ਕੀ ਕਰਾਊਗੀ ਮੇਰੇ ਤੋਂ, ਕੀ ਨਹੀਂ ਸਮਝ ਨੀ ਆਉਂਦੀ ਹੈਗੀ, ਔਖਾ ਹੋ ਗਿਆ। ਵੇਖੀ ਹੱਥ ਜਾ ਮਾਰੀ ਜਾਂਦਾ, ਮੈਂ ਤੈਨੂੰ ਕਿੱਲੇ ਨੂੰ ਕਹਿ ਕੇ ਕਿ ਕਿੱਲਾ ਕੱਢ ਦੇ। ਕੋਈ ਨਾ ਜੀ, ਕਿੱਲਾ ਤਾਂ ਕੱਢ ਦਾਂਗੇ ਯਾਰ, ਮੈਂ ਗੋਹਾ ਇੱਥੇ ਪਿੱਛੇ ਹਟਾ ਤਾ, ਫਿਰ ਮੱਛਰ ਖਾਣਗੇ ਡੰਗਰਾਂ ਨੂੰ, ਇੱਥੇ ਕਰ ਦੇ ਚੱਕ ਕੇ, ਇੱਥੇ ਕਰ ਦੇ ਭਾਈ, ਸੁਣ ਲਿਆ ਕਰ ਕਿਸੇ ਤੋਂ, ਪਹਿਲਾਂ ਕਿੱਲਾ ਹੀ ਕੱਢ ਦਿੰਦਾ ਜੀ, ਤੁਸੀਂ ਫਿਰ ਬਾਰ ਬਾਰ ਬੋਲੀ ਜਾਂਦੇ ਹੋ ਜੀ। ਕੱਢ ਕਿੱਲਾ, ਕਿੱਲਾ ਕੱਢ, ਕਦੇ ਡੰਗਰ ਨੀ ਸਾਹਮਣੇ ਤੇ ਭੁੱਖ ਵੀ ਲੱਗਿਆ ਜੀ ਤੈਨੂੰ? ਨਾ ਜੀ, ਜੁਕਾਮ ਹੋ ਰਿਹਾ ਤਾਂ ਕਹਿ ਰਿਹਾ ਜੀ ਮੈਂ, ਤਾਂ ਚਾਹ ਬਣਾ ਲੋ ਜੀ। ਬੇ ਚਾਹ ਤਾਂ ਮੈਂ ਪਿਲਾ ਦੂੰਗੀ ਤੈਨੂੰ, ਚਾਹ ਤਾਂ ਤੂੰ ਜੇ ਸਾਰਾ ਦਿਨ ਪੀ ਜਾ, ਤੂੰ ਕੰਮ ਤਾਂ ਕਰ, ਕੰਮ ਕਹਿੰਦੀ ਨੀਂਦ ਕਰ, ਪਹਿਲਾਂ ਤੂੰ ਕਿੱਲਾ ਕੱਢ, ਚਾਹ ਵੀ ਮਿਲ ਜੂਗੀ ਤੈਨੂੰ, ਰੋਟੀ ਵੀ ਮਿਲ ਜੂਗੀ, ਸਾਰਾ ਕੁਛ ਮਿਲੂਗਾ ਤੈਨੂੰ। ਹਾਂ, ਨਾਲੇ ਤੂੰ ਐਵੇਂ ਨਾ ਦੇਖਿਆ ਕਰ। ਕੋਈ ਨਾ ਜੀ, ਤੁਸੀਂ ਬਹਿ ਹੀ ਕੰਮ ਕਰ ਰਹੇ, ਮੈਂ ਤਾਂ ਕੋਈ ਨੀ, ਮੈਂ ਕਰ ਲਾਂਗਾ ਸਾਰੇ ਕੰਮ ਕਰ ਲਾਂਗਾ ਜੀ। ਦੇਖੋ ਖੜਦੀ ਹੋ ਤਾਂ ਰਾਤੀ ਕੱਖ ਪਾ ਤੇ ਗੋਹਾ ਇਕੱਠਾ ਕਰਤਾ ਜੀ। ਅੱਛਾ, ਹਾਂ, ਬਾਲਟੀ ਫੇਰ ਅੱਧ ਵਿਚਾਲੇ ਰੱਖਤੀ, ਬਈ ਉਹਨੂੰ ਇੱਕ ਸਾਈਡ ਤੇ ਰੱਖ ਦੇ, ਉਹ ਤਾਸ ਲੈ ਇੱਕ ਸਾਈਡ ਤੇ ਰੱਖ ਦੇ, ਹੈ ਕੋਈ ਕੰਮ ਨੀ ਕਰਦਾ ਤੂੰ ਕੋਈ ਚੱਜ ਨਾਲ। ਅਕੀਲਾ ਕੱਢ ਕੇ ਨਾ ਚਾਹ ਪੀ ਲਈ, ਮੈਂ ਚਾਹ ਬਣਾਉਣੀ ਆ, ਠੀਕ ਆ, ਬਾਜ ਮਾਰਦੀ ਮੈਂ ਚਾਹ ਲੈ ਕੇ ਆ ਜੂੰਗੀ, ਫਿਰ ਤਾਂ ਇੱਧਰ ਹੀ ਆ ਵੜੇ। ਲੈ ਆ ਗਾਜਰ ਬੁੱਟੀ ਜੀ, ਪੱਟ ਦਿੰਦਾ ਜਿੰਨੇ ਵੀ ਕੱਖ ਜੇ ਖੜੇ ਨੇ, ਦੇਖਾਂ ਸਾਲੇ ਡੁੱਚਲ ਜੇ ਨੂੰ।
ਕੀ ਕਰਨ ਲੱਗਿਆ ਪਿਆ ਇਹ ਤਾਜ਼ਾ ਪੱਤੀ ਜਾਂਦਾ ਕੀ ਕਰਾਂ ਯਾਰ ਸਿਰ ਦੁਖਣ ਲੱਗ ਰਿਹਾ ਕੀ ਕਰਾਂ ਸਿਰ ਦੁਖ ਰਿਹਾ ਯਾਰ ਉਹ ਕਾਕਾ ਜੀ ਕੀ ਇਕੱਲੇ ਬੜਬੜ ਜੀ ਕਰਨ ਲੱਗਿਆ ਪਿਆ ਤੂੰ ਕੁਛ ਨੀ ਜੀ ਇਹ ਤਾਂ ਕੰਮ ਕਰ ਰਿਹਾ ਸੀ ਮੈਂ ਕਦੇ ਮੇਰਾ ਸਿਰ ਦੁਖ ਰਿਹਾ ਸੀ ਮੈਂ ਰਾਮ ਰੂਮ ਜਿਹਾ ਕਰ ਲੈਂਦਾ ਜੀ ਰਾਮ ਰੂਮ ਜਿਹਾ ਕਰ ਲੈਂਦਾ ਤੈਨੂੰ ਪੈਸੇ ਰਾਮ ਰਾਮ ਦਿੱਤੇ ਨੇ ਲੈ ਗਿਆ ਮੱਥਾ ਫੜ ਕੇ ਹੁਣ ਸਿਰ ਦੁਖ ਰਿਹਾ ਜੀ ਮੈਂ ਕੰਮ ਤਾਂ ਕਰ ਰਿਹਾ ਜੀ ਓਏ ਮੈਨੂੰ ਡਰਾਮੇ ਜਿਹਾ ਨਾ ਕਰਕੇ ਦਿਖਾ ਸਿਰ ਫੁਰਦਾ ਨੀ ਮੈਨੂੰ ਪਤਾ ਚੁੱਪ ਕਰਕੇ ਕੰਮ ਕਰ ਲਾ ਬੰਦੇ ਮੈਂ ਤੈਨੂੰ ਦੱਸਾਂ ਮੈਂ ਠੀਕ ਆ ਨਾ ਦੇਖੋ ਜੀ ਮੈਂ ਤੁਹਾਡੇ ਤੋਂ 10,000 ਫੜਿਆ ਸੀ ਮੈਂ ਤੁਹਾਡੇ ਕੋਲ ਮਹੀਨਾ ਵੀ ਲਾਤਾ ਹੁਣ ਤਾਂ ਪੈਸੇ ਪੂਰੇ ਹੋ ਗਏ ਹੋਣੇ ਓਏ 10,000 ਨੀ 1,00,000 ਦੀ 1,00,000 ਤੈਨੂੰ ਇੰਨਾ ਪਤਾ ਪੰਜ ਦੇ ਪਿਆਜ਼ ਤੇ ਕਿੰਨੇ ਪੈਸੇ ਬਣਦੇ ਨੇ 1,00,000 ਕਦੋਂ ਲਿੱਤਾ ਜੀ ਮੈਂ ਅੱਛਾ ਹੁਣ ਤੂੰ ਮੁੱਕਰਦਾ ਪੈਸੇ ਹੈ ਨਹੀਂ ਐ ਨਾ ਕਰੋ ਜੀ ਮੇਰੇ ਨਾਲ ਗਰੀਬ ਬੰਦਾ ਜੀ ਮੈਂ 10,000 ਰੁਪਏ ਲਿੱਤਾ ਸੀ 1,00,000 ਥੋੜੀ ਲਿਆ ਸੀ ਰੁਪਇਆ ਲੱਖ ਸੀ ਪੂਰਾ ਤੇਰਾ ਇੱਥੇ ਕੰਮ ਕਰਾ ਕੇ ਰੱਖੂ ਸਾਨੂੰ ਤੂੰ ਜਾ ਕੇ ਦਿਖਾ ਫਿਰ ਕਿਵੇਂ ਜਾਂਦਾ ਕੀ ਹਾਲ ਨੇ ਦੋਸਤੋ ਆਪਣੀ ਕੰਗ ਟੀਵੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਣਗੇ ਜੋ ਹੁਣੇ ਹੁਣੇ ਤੁਸੀਂ ਨੇ ਵੀਡੀਓ ਦੇਖੀ ਹੈ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਵਧੀਆ ਲੱਗਦੀ ਹੈ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਾ ਕਰੋ ਜਿਹੜੇ ਵੀਰ ਆਪਾਂ ਨੂੰ ਕਮੈਂਟਾਂ 'ਚ ਮਾਨ ਬਖਸ਼ਦੇ ਨੇ ਕੁਲਵਿੰਦਰ ਸਿੰਘ ਸੋਢੀ ਯੋਧਾ ਭੂਰਥਲਾ ਹਰਜਿੰਦਰ ਭੁੱਲਰ ਕੁਲਦੀਪ ਕੌਰ ਦਿਓਲ ਪਾਲੀ ਨਾਰਾਇਣ ਗੁਰਸੇਵਕ ਸਿੰਘ ਸਮਰਾਓ ਅਮਨ ਕੇਵਲ ਕ੍ਰਿਸ਼ਨ ਹੈਪੀ ਖਾਨ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਹੁਤ ਜ਼ੋਰ ਲੱਗਦਾ ਯਾਰ ਤੁਹਾਡੇ ਮਨੋਰੰਜਨ ਵਾਸਤੇ ਬਣਾਉਣੇ ਆ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਹਾਂ ਉਹਦਾ ਪਾਰਟ ਵੀ ਲੋੜ ਹੈ ਨਾ ਪਾਰਟ ਦੀ ਤਾਂ ਕਮੈਂਟਾਂ 'ਚ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦਾ ਤੁਹਾਨੂੰ ਕਿਹੜਾ ਤੁਹਾਨੂੰ ਡਾਇਲੋਗ ਵਧੀਆ ਲੱਗਿਆ ਕਿਵੇਂ ਵੀ ਹੈ ਨਾ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ ਹਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਧੰਨਵਾਦ ਜੀ।